हाँ जी, सत श्री अकाल जी सारिਆਂ ਨੂੰ। ਆਪਾਂ ਲੱਗੇ ਹਾਂ ब्लॉग शुरू करन। मैं ਚੱਲਿਆ जी मैलबर्न तो सिडनी ਤੇ आओ मिलते हैं फिर ਤੁਹਾਨੂੰ ਇੱਥੋਂ ਦੱਸਦੇ ਹਾਂ। ਹੁਣ मैं घरों निकल लगा वा। घरों निकल के राह 'चों ਆਪਾਂ टिफिन पिक करना। टिफिन पिक करके उस तो बाद अपने यार्ड 'ਚ जाना। यार्ड 'ਚੋਂ ट्रक ਚੱਕ के उस तो बाद ਤੁਹਾਨੂੰ मैं दिखाऊंगा कित्थों ਚੱਕਣਾ लोड ਚੱਕ के फिर मिलते हैं ਤੁਹਾਨੂੰ ਅੱਗੇ। तेल भराने जी। इत्थों तेल भरा के आपां तेल फिनिश कर लिया, भरा लिया। हुण मैं तेल भरा के अपना कैनवर्थ आ ते हुण आपां नैक्सट ट्रेलर खड़े अपने वो बाहर खड़े आ ट्रेलर। बस उत्थे जाके आपां पिक हुक करने आ। वो सामने खड़े अपने ट्रेलर, वो सामने। हाँ जी, लो जी, आप ट्रक एंड ट्रेलर कर लिया हुक। हुण बस आप बस एक गेड़ा कढ़ना, बस गेड़ा कढ़ के चैक कर लेना कि सारा कुछ सही है ना। बस गेड़ा कढ़ के ते अलावा बेल्टां वगैरह चैक कर लेनियां, बेल्टां वगैरह लगियां प्रॉपर, कोई खुली तो नहीं है। टायरां दा एक बारी ध्यान मार लेना। वैसे तो मैं मार लिया चक्कर एक बारी पहला, तां चेक कर लेना कि सारा सही है ना। हाँ जी, सारा कुछ सही है। वैसे मार लिए आप गेड़ी। बस हुण आप इत्थों तुर लेना। बस हुण आप राह च मिलते हैं। हुण बस आप करिए शुरू इत्थों लैके रब दा नां ते अगे तुहानूं दसदे हैं फिर जाके गांह जदों ब्रेक लेने। हुण टाइम हो गया वा वैसे 5:30 का हो गया। चलो ठीक है जी, मिलते हैं। वैसे तुहानूं अंदरों दिखा दिंदा एक बारी। ये अपने को कैनवर्थ है अज।
ਇੱਥੇ ਕੌਫੀ ਬਣਾਈ ਹੋਈ ਤਾਂ ਹੁਣ ਪੜ ਲਈ। ਫਿਰ ਰਾਹ 'ਚ ਰੁਕਿਆ ਨਹੀਂ ਜਾਣਾ, ਫਿਰ ਬ੍ਰੇਕ ਜਦੋਂ ਪਊਗੀ ਉਦੋਂ ਹੀ ਰੁਕਿਆ ਜਾਣਾ ਬਸ। ਲੋ ਜੀ ਆਪਣੀ ਕੌਫੀ ਹੋ ਗਈ ਰੈਡੀ। ਕਿੱਦਾਂ ਵੀਰੇ? ਬਸ ਵਧੀਆ ਵੀਰ ਜੀ, ਤੁਸੀਂ ਸੁਣਾਓ? ਕੌਫੀ ਆਪਾਂ ਚੱਕ ਲਈ ਆ ਤਾਂ ਪੇ ਕਰਤਾ, ਹੁਣ ਕੌਫੀ ਚੱਕ ਲਈ ਆ। ਹੁਣ ਆਪਾਂ ਇੱਥੋਂ 5 ਘੰਟੇ ਰੈਗੂਲਰ ਡਰਾਈਵ ਕਰਨੀ ਹੈ। 5 ਘੰਟੇ ਕਰਕੇ ਉਸ ਤੋਂ ਬਾਅਦ ਆਪਣੀ ਬ੍ਰੇਕ ਪੈਣੀ ਹੈ ਰਾਹ 'ਚ। ਸ਼ਾਇਦ ਫਿਊਲ ਭਰਾਉਣਾ ਪਵੇ ਰਾਹ 'ਚੋਂ। ਅਤੇ ਹੁਣ 5 ਘੰਟੇ ਕੰਟੀਨਿਊ ਚੱਲੂਗਾ। ਕੌਫੀ ਆਪਾਂ ਫੜ ਲਈ ਆ, ਹਾਂ ਵਧੀਆ ਕੌਫੀ ਤੇਜ਼ ਪੂਰੀ। ਲਓ ਜੀ ਕੌਫੀ ਆਪਾਂ ਚੱਕ ਲਈ ਆ, ਹੁਣ ਆਪਾਂ ਲੱਗੇ ਆ ਸ਼ੁਰੂ ਕਰਨ।
ਆਪਣਾ ਜਾਂਦਾ ਪੰਜਾਬੀ ਭਰਾ ਪੰਪ ਵੱਲ ਹੌਲੀ ਹੌਲੀ ਤੁਰਦਾ ਹੋਇਆ। ਮੇਰੇ ਵੀਰ ਜਿਹੜਾ ਵੀ ਵੀਡੀਓ ਦੇਖਦਾ ਨਾ ਕਮੈਂਟ ਜ਼ਰੂਰ ਥੱਲੇ ਕਰਿਓ ਕਿ ਕਿੱਥੋਂ ਕਿੱਥੋਂ ਦੇਖਣ ਦਿਆ, ਕਿਹੜੇ ਕਿਹੜੇ ਸ਼ਹਿਰ ਤੋਂ ਦੇਖਣ ਦਿਆ, ਜਾਂ ਕੀ ਚੇਂਜਸ ਦੀ ਲੋੜ ਆ ਮੈਨੂੰ ਵੀਡੀਓ ਦੇ ਵਿੱਚ, ਤੁਸੀਂ ਕਿਹੜੀ ਚੀਜ਼ ਤੇ ਬਲੌਗ ਚਾਹੁੰਦੇ ਹੋ, ਮੈਂ ਉਸ ਚੀਜ਼ ਤੇ ਵੀਡੀਓ ਬਣਾਉਂਗਾ ਜਿੱਦਾਂ ਵੀ ਆ। ਤੇ ਆਪਣੇ ਵੀਰ ਜੀ ਨੂੰ ਨਿਕਲ ਲੈਣ ਦੀਏ, ਸਰਦਾਰ ਜੀ ਜਾਣਦੇ ਅੱਗੇ ਆਪਣੇ। ਆਪਾਂ ਜਾ ਰਹੇ ਹਾਂ ਜੀ ਮੈਲਬਨ ਤੋਂ ਸਿਡਨੀ ਜਾ ਰਹੇ ਹਾਂ ਜੀ, ਠੀਕ ਹੈ। ਤੇ ਸਿਡਨੀ ਦਾ ਬਹੁਤ ਵਧੀਆ ਰੂਟ ਹੈ ਜੀ, ਬਹੁਤ ਵਧੀਆ ਰੋਡ ਆ, ਡਬਲ ਸੜਕ ਆ, ਤਾਂ ਸਿੱਧਾ ਸਿੱਧਾ ਹੈਗਾ, ਕੋਈ ਜ਼ਿਆਦਾ ਇੰਨਾ ਨਹੀਂ ਹੈਗਾ ਕਿਤੇ ਮੁੜਨ ਦੀ ਲੋੜ ਨਹੀਂ ਹੈ। ਇੱਕ ਵਾਰੀ ਬਸ ਮੋਟਰਵੇ ਹਾਈਵੇ ਫੜ ਲਓ, ਫਰੀਵੇ ਫੜ ਲਓ ਤੁਸੀਂ, ਬਸ ਸਿੱਧਾ ਫਿਰ ਸਿਡਨੀ ਜਾ ਕੇ ਨਿਕਲਦਾ। M31 ਹਾਈਵੇ ਆ, ਫਰੀਵੇ ਆ M31, ਤਾਂ ਸਿੱਧਾ ਜਾਂਦਾ, ਸਿੱਧਾ ਸਿਡਨੀ। ਤੇ ਟੋਟਲ ਸਿੱਧਾ ਇੱਥੋਂ ਮਤਲਬ ਆਪਣਾ ਡਬਲ ਹੀ ਆ ਰੋਡ, ਸਿੰਗਲ ਰੋਡ ਨਹੀਂ ਆ, ਬਹੁਤ ਵਧੀਆ ਰੋਡ ਆ। ਮੇਰੇ ਭਰਾ ਜਿਹੜੇ ਵੀ ਨਵੇਂ ਡਰਾਈਵਰ ਸ਼ੁਰੂ ਕਰਨਾ ਚਾਹੁੰਦੇ ਆ ਉਹ ਸਿਡਨੀ ਨੂੰ ਚੱਲਣ, ਕਿਉਂਕਿ ਸਿਡਨੀ ਵਾਲਾ ਰੋਡ ਬਹੁਤ ਵਧੀਆ ਆ, ਸਿੱਧਾ ਸਿੱਧਾ ਆ। ਤੇ ਲਾਈਟਾਂ ਆਨ ਕਰ ਲਈਏ ਜੀ, ਹਨੇਰਾ ਹੋ ਗਿਆ ਹੁਣ, ਟ੍ਰੈਫਿਕ ਬਹੁਤ ਜ਼ਿਆਦੀ ਆ। ਮੇਰੇ ਵੀ ਸ਼ੇਅਰ ਤੇ ਵੀਡੀਓ ਜ਼ਰੂਰ ਕਰਿਓ।
ਜੀ ਆਪਾਂ ਇੱਥੇ ਡਿਲੀਵਰੀ ਕਰਾਤੀ ਆ ਤੇ ਇੱਥੋਂ ਇਦਾਂ ਰਿਵਰਸ ਲਾਉਣਾ ਪੈਂਦਾ ਇੱਥੇ ਐਲ ਬਣਾ ਕੇ। ਉਹ ਬਾਈ ਲਾਉਂਦੇ ਆ ਇੱਕ ਆਪਣਾ, ਤੇ ਕੱਲ ਜਿਹੜੀ ਡਿਲੀਵਰੀ ਚੱਕੀ ਸੀ ਉਹ ਇੱਥੇ ਕਰਵਾਤੀ, ਆਪਣਾ ਹੋ ਗਿਆ ਫਿਨਿਸ਼। ਹੁਣ ਆਪਣਾ ਨੈਕਸਟ ਜਾਂਦੇ ਆ ਜੀ, ਜਿੱਥੇ ਲੋੜ ਆ ਉੱਥੇ ਚੱਕਣ ਜਾਣਾ। ਤੇ ਆ ਇੱਥੇ ਬੈਕ ਕਰਕੇ ਸਿੱਧਾ ਲਾਉਣਾ ਪੈਂਦਾ, ਬਾਈ ਲਾਉਂਦੇ ਆ। ਉਹ ਆਪਣਾ ਖੜਿਆ ਕੈਨ ਵਰਥ, ਆਪਾਂ ਵੀ ਵੇਖੋ ਲਾਈਏ ਸਿੱਧੀ ਕਰਕੇ। ਚਲੋ ਠੀਕ ਹੈ ਜੀ, ਫਿਰ ਇੱਥੇ ਕਰਦੇ ਆ ਫਿਨਿਸ਼। ਡਿਲੀਵਰੀ ਆਪਣੀ ਹੋ ਗਈ ਆ। ਓਕੇ ਜੀ, ਥੈਂਕ ਯੂ, ਬਾਏ।